ਹਾਂਜੀ, ਕੀ ਹਾਲ ਚਾਲ ਨੇ। ਅੱਜ ਮੌਸਮ ਫੇਰ ਉਵੇਂ ਦਾ ਹੀ ਹੈ। ਦਾਣਾ ਪਾ ਦਈਏ। ਪਹਿਲਾਂ ਬੜੀਆਂ ਮੁਰਗੀਆਂ ਦਾਣਾ ਪਾਉਣਾ, ਸਾਫ਼ ਸਫਾਈ ਕਰਨੀ ਇਹਨਾਂ ਦੀ, ਦਾਣਾ ਖਾ ਲੂੰਗੀ ਜਦ ਤੱਕ। ਦਾਣਾ ਪਾ ਤਾ ਵੱਡੀਆਂ ਮੁਰਗੀਆਂ ਨੂੰ, ਹੁਣ ਛੋਟੇ ਬੱਚਿਆਂ ਨੂੰ ਦਾਣਾ ਪਾਉਂਦੇ ਹਾਂ। ਅੱਧੇ ਘੰਟੇ ਤੱਕ ਫਿਰ ਇਹਨਾਂ ਦੀ ਸਫਾਈ ਕਰਨੀ ਸਾਰੇ ਦੀ, ਜਦ ਤੱਕ ਦਾਣਾ ਖਾ ਲੂੰਗੇ। ਲਓ ਜੀ, ਛੋਟੇ ਬੱਚੇ ਨੇ ਹੁਣ ਸਫਾਈ ਕਰਨ ਲੱਗੇ ਆ। ਕੱਲ੍ਹ ਛਿਲਕਾ ਪਾਇਆ ਤਾ, ਛਿਲਕੇ ਨਾਲ ਗੱਲ ਬਣੀ ਨਹੀਂ ਹੈਗੀ, ਹੁਣ ਸਾਫ਼ ਹੀ ਕਰਨਾ ਪੈਣਾ ਸਾਰਾ। ਚੱਕਦੇ ਨੇ, ਕਰਦੇ ਸਫਾਈ। ਛਿਲਕਾ ਨਿਕਲ ਗਿਆ ਬਾਹਰ ਸਾਰਾ, ਹੁਣ ਨਵਾਂ ਛਿਲਕਾ ਪਾਉਣੇ ਅੰਦਰ।
डब्बे धो लिए पानी वाले। लो जी अज पाना लीवर टॉनिक 10 ml बाबा होता पानी 300 चिक्स नू हम ठंडा पानी पाना थोड़ा। लो जी दाना भी लाता, पानी पाता, पानी विच लीवर टॉनिक पाता, लागे खान। इधर भी खा रहे हैं।